बीबी जगीर कौर जी जो पार्टी के सारे कैदे कानूनों नूं जानदे ने, सारा उन्हां नूं पता है, बड़े सुलझे हुए इंसान सीगे, पर पिछले कुछ महीनों तो उन्हां दियां जिहड़ियां सरगर्मियां है वो पार्टी विरोधी सरगर्मियां चल रही सन। पार्टी ने काफ़ी जिम्मेवार सज्जनां ने उन्हां नूं समझाउण की कोशिश की चुप करके जाके, बीबी जी प्रेशर पा रहे ने कि तुसीं वोटां मैनूं पाओ, मैं श्रोमणी कमेटी की चोण लड़नी है। भावें पार्टी मैनूं कैंडिडेट मने भावें ना मने, पर मैं तो चोण लड़नी है। बीबी जंगीर कौर जी नूं तुरत प्रभाव के नाल पार्टी के विचों मतल किया जाता है। अड़ताली घंटे अपन सारिया सरगर्मियां बंद करे, जे अड़ताली घंटे उन्होंने जवाब ना आया तो फिर पार्टी समझूगी कि बीबी जी कोई भी डिसिपलिन मनने तैयार नहीं। पार्टी के डिसिपलिन पहला है, बाकी गल्लां बाद च ने। फिर उसके खिलाफ सख्त तो सख्त जिनी कार्रवाई कर सकती हुई पार्टी 48 घंटे तो बाद पार्टी करेगी उसके खिलाफ बनती कार्रवाई। जी वाहगुरू जी का खालसा, श्री वाहगुरू जी की फतेह। अज श्रोमणी अकाली दल की अनुशासनी कमेटी की मीटिंग हुई सी, काफ़ी लंबा समा चली, काफ़ी सोच विचार किया गया क्योंकि मसले बड़े गंभीर सन अज के जिहड़े असीं जिन्हां ते विचार किया। पहला मसला सीगा साडी पार्टी के बहुत ही सीनियर लीडर श्रोमणी अकाली दल की वर्किंग कमेटी के मैंबर इसतरी अकाली दल के प्रधान बीबी जगीर कौर का। दूजा मसला सीगा सरदार जगमीत सिंह बराड़ का, जिहड़े कि वह भी कोर कमेटी के मैंबर ने, पार्टी के सीनियर नेता ने। उन्होंने दोनों मसलों पर बड़ी डूंघाई नाल विचार किया गया। बीबी जगीर कौर जी जो पार्टी के सारे कैदे कानूनों नूं जानते हैं, सारा उन्होंने पता है, बड़े सुलझे हुए इंसान सीगे, पर पिछले कुछ महीनों तो उन्होंने जिहड़ियां सरगर्मियां है वो पार्टी विरोधी सरगर्मियां चल रही सन। पार्टी ने काफ़ी जिम्मेवार सज्जनां ने उन्होंने समझाउण की कोशिश की चुप करके जाके भी पार्टी तो बाहर जाके ठीक नहीं हुंदा, कोई पार्टी तो बाहर जाके कामयाब नहीं होया अज तक कोई बंदा, ना कोई वड्डा बनिया। पार्टी सब कुछ हुंदी है, पार्टी ने तैनू बहुत कुछ दिता है, तो इस करके तुहानू पार्टी विरोधी कार्रवाइयां नहीं करनियां चाहीदियां। फिर साडे कोले भी अनुशासनी कमेटी कोले मैंबरां ने, श्रोमणी कमेटी के काफ़ी वड्डी गिणती च मैंबरां ने सानू आके दस्सिया कि साडे ते बीबी जी प्रैशर पा रहे ने कि तुसीं वोटां मैनूं पाओ, मैं श्रोमणी कमेटी की चोण लड़नी है, भावें पार्टी मैनूं कैंडिडेट मने भावें ना मने, पर मैं तो चोण लड़नी है। वो सारियां गल्लां असीं फिर प्रधान जी दे ध्यान दे विच लैंदियां। उस तो बाद चीमा साहब की ड्यूटी लगी भी तुसीं जाके कल्ले बीबी जी नूं समझाओ कि पार्टी तो उल्ट नहीं जाना हुंदा, उहदा फायदा नहीं हुंदा कोई, ना कोई उल्ट जाके कदे अज तक कोई कामयाब होया। चीमा साहब दियां भी वो जिहड़ियां कोशिशां सी जाके उन्होंने काफ़ी समझाउण की कोशिश की पर सफल नहीं होईयां। फिर पार्टी की इत्थे मीटिंग सद्दी गई सीनियर लीडरशिप की विचार करन की खातर भी हुण अगे की करना चाहिए। फिर पार्टी की लीडरशिप के फैसला होया कि एक मौका होर दिता जाए उन्होंने, दो जिम्मेवार बंदियां की ड्यूटी लाई गई कि तुसीं जाके सारी गल समझाओ बीबी जी नूं कि ना ये कदम पुट्टण। सरजीत सिंह रखड़ा जी ते सरदार दिलजीत सिंह चीमा जी उन्हां दी ड्यूटी लगी, वह 3 घंटे उत्थे उन्हां कोले ला के आए, पर उत्थे भी बीबी जी बिजद सन आपदे फैसले ते कि मैं तां जां मैनूं कैंडिडेट मान लो, नहीं मैं तां चोण लड़नी है, जो मर्जी होवे मैं नहीं बैठना, मैं पिछे नहीं हटना, हुण लड़नी है। इहदे विच ही जो सानूं प्रधान जी ने भी दस्सिया कि उन्होंने भी सद के बीबी जी नूं काफ़ी कोशिश की सी इस गल की मनाउण की समझाउण की कि भी तुसीं चोण ना लड़ो। उन्होंने भी उन्होंने साफ जवाब दिता सी कि मैं तो चोण लड़नी है जी, जब तक मैं उम्मीदवार मान लो, नहीं मैं तो चोण लड़ूंगी। हालांकि प्रधान जी ने भी हले तो आप कोई कैंडिडेट का फैसला ही नहीं किया, तुसीं पहले ही चल पे हैं, पर उस गलते भी उन्होंने बिल्कुल कोरा जवाब सीगा कि मैं तो जो मर्जी हो जाए ऐतकी दिवारी चोण लड़नी है। उत्थों लगता सी कोई हो सकता कोई ऐसी ताकत होन बीबी जी के पिछे जिहड़ा काम कर दी हूँ, जिहड़ा उन्होंने इन्ना दलेरी वाला कदम फड़िया नहीं, कोई पार्टी के इन्ने जिम्मेवार सज्जन जिहड़े हुंदे आ वो कदे इहो जिहा कदम पटदे नहीं हुंदे जिहदे नाल पार्टी की शाख नूं धक्का लगता होवे। सो उन्हां सारियां गल्लां दा विचार करदिआं होइआं जिहड़ी चीमा साहब की ते रखड़ा साहब की कमेटी सी उहदी रिपोर्ट साडे कोल आई, मैंबरां ने साडे कोल शिकायतां कीतीआं, असीं पेपरां दे विच वी बीबी जी दे बयान पढ़े, रेडियो टीवी दे उत्ते बीबी जी दे बयान पढ़े जिहड़े उन्होंने समय समय के नाल दिते कि मैं तो हर हालत चोण लड़नी है।
फिर साड़ी कोई चारा ही नहीं सी पार्टी कोई ना कोई एक्शन हुण कीता जावे, वेला आ गया हुण इदू गां पानी सिर तो टप जाएगा, हुण इदू गां नहीं सबर कीता जा सकता, पार्टी इदू गां नहीं जा सकती कि हुण जिन्ना आपां कोशिशां करनियां सी कर लईआं। फिर इस करके अज पार्टी ने फैसला किया बैठ के सर्वसंमति नाल साडी सारी जिहड़ी अनुशासन कमेटी असीं पंजे जणे बैठे हाँ कि बीबी जंगीर कौर जी नूं तुरत प्रभाव दे नाल पार्टी दे विच्चों मतल कीता जांदा है ते उहनां नूं 48 घंटिआं दा नोटिस दित्ता जांदा है। 48 घंटिआं दे विच्चों आपणीआं सारीआं सरगर्मियां बंद करे, नाल जिहड़ा चोण लड़न दा उहने आपणा चला छड्डिआ अभियान उहनूं तुरत ਐਲਾਨੀ ਬਿਲਕੁਲ ਆ ਕੇ ਟੀਵੀ ਜਾਂ ਰੇਡੀਓ ਦੇ ਉੱਤੇ ਜਾਂ ਪ੍ਰੈਸ ਦੇ ਵਿੱਚ ਆ ਕੇ ਐਲਾਨ ਕਰੇ ਕਿ ਮੈਂ ਚੋਣ ਨਹੀਂ ਲੜੂੰਗੀ। ਜੇ 48 ਘੰਟਿਆਂ ਦੇ ਵਿੱਚ ਉਹਨਾਂ ਦਾ ਜਵਾਬ ਨਾ ਆਇਆ ਤਾਂ ਫਿਰ ਪਾਰਟੀ ਸਮਝੂਗੀ ਕਿ ਬੀਬੀ ਜੀ ਕੋਈ ਵੀ ਡਿਸਿਪਲਿਨ ਮੰਨਣ ਨੂੰ ਤਿਆਰ ਨਹੀਂ। ਫਿਰ ਉਹਦੇ ਖਿਲਾਫ ਸਖ਼ਤ ਤੋਂ ਸਖ਼ਤ ਜਿੰਨੀ ਕਾਰਵਾਈ ਕਰ ਸਕਦੀ ਹੋਈ ਪਾਰਟੀ 48 ਘੰਟਿਆਂ ਤੋਂ ਬਾਅਦ ਪਾਰਟੀ ਕਰੇਗੀ, ਉਹਦੇ ਖਿਲਾਫ਼ ਬਣਦੀ ਕਾਰਵਾਈ ਜਿਹੜੀ ਪੂਰੀ ਸਖ਼ਤੀ ਦੇ ਨਾਲ ਪਾਰਟੀ ਪੇਸ਼ ਆਏਗੀ। ਪਾਰਟੀ ਦੇ ਵਿੱਚ ਡਿਸਿਪਲਿਨ ਪਹਿਲਾਂ ਹੈ, ਬਾਕੀ ਗੱਲਾਂ ਬਾਅਦ 'ਚ ਨੇ। ਕੋਈ ਵੀ ਕਿੱਡਾ ਵੀ ਚਾਹੇ ਛੋਟਾ ਚਾਹੇ ਵੱਡਾ ਲੀਡਰ ਹੈ, ਡਿਸਿਪਲਿਨ ਉਹਦੇ ਵਾਸਤੇ ਜ਼ਰੂਰੀ ਹੈ। ਜਿਹੜਾ ਬੰਦਾ ਡਿਸਿਪਲਿਨ ਨਹੀਂ ਮੰਨਦਾ ਉਹ ਪਾਰਟੀ ਦਾ ਕਦੇ ਵਫ਼ਾਦਾਰ ਨਹੀਂ ਹੋ ਸਕਦਾ। ਇਸ ਕਰਕੇ ਇਹ ਕਾਰਵਾਈ ਪਾਰਟੀ ਨੇ ਕੀਤੀ ਹੈ। ਬਰਾੜ ਸਾਹਿਬ ਦੇ ਬਾਰੇ ਅਸੀਂ ਨੋਟਿਸ ਦੇ ਵਿੱਚ ਸਾਰਿਆਂ ਨੇ ਵਿਚਾਰ ਕੀਤੀ ਹੈ, ਉਹਨਾਂ ਦਾ ਨੋਟਿਸ ਸਾਰਾ ਅਸੀਂ ਅੱਜ ਬੈਠ ਕੇ ਉਹਦੇ 'ਤੇ ਸਾਡੀ ਸੰਤੁਸ਼ਟੀ ਨਹੀਂ ਹੋਈ ਉਸ ਜਵਾਬ ਦੇ ਉੱਤੇ। ਸੋ ਅਗਲੀ ਮੀਟਿੰਗ ਫਿਰ ਕਰਕੇ ਅਸੀਂ ਜਾਂ ਤਾਂ ਉਹਨਾਂ ਤੋਂ ਲਿਖਤੀ ਦੁਬਾਰਾ ਜਵਾਬ ਮੰਗਾਂਗੇ ਜਾਂ ਉਹਨਾਂ ਨੂੰ ਸੱਦ ਕੇ ਉਹਨਾਂ ਨੂੰ ਸੁਣਾਂਗੇ। ਇਹ ਅਸੀਂ ਅਗਲੀ ਮੀਟਿੰਗ ਦੇ ਵਿੱਚ ਫੈਸਲਾ ਹੋਏਗਾ। ਹਲੇ ਬਰਾੜ ਸਾਹਿਬ ਦੇ ਖਿਲਾਫ਼ ਇਹਨੂੰ ਹੀ ਕਾਰਵਾਈ ਕੀਤੀ ਹੈ। ਹੋਰ ਕੋਈ ਤੁਹਾਡੇ ਕੋਈ ਮਨ ਦੇ ਵਿੱਚ ਕੋਈ ਗੱਲ ਆ ਤਾਂ ਤੁਸੀਂ ਨਹੀਂ ਕਰਤਾ ਜੀ, ਤੁਰਤ ਪ੍ਰਭਾਵ ਨਾ ਮਤਲਬ ਅੱਜ ਹੀ ਕਰਤਾ ਉਹ ਨਹੀਂ, ਉਹ ਦਿੱਤਾ ਜਵਾਬ ਦੇਣ ਦੀ ਖਾਤਰ, ਫਿਰ ਅਗਲੀ ਕਾਰਵਾਈ ਪਾਰਟੀ ਚੋਂ ਕੱਢਣ ਦੀ ਹੁੰਦੀ ਹੈ। ਸ਼ੋਕਾ ਜੀ ਨੋਟਿਸ ਅੱਜ ਤਾਂ ਮਤਲਬ ਦਿੱਤਾ, ਮਤਲਬ ਹੀ ਤਾਂ ਬਹਾਲ ਹੋ ਜਾਂਦੀ ਹੈ। ਜਵਾਬ ਮੰਗਿਆ, ਮਤਲੀ ਦਾ ਮਤਲਬ ਹੁੰਦਾ ਪਾਰਟੀ 'ਚ ਉਹਨੂੰ ਸਸਪੈਂਡ ਕਰਤਾ, ਕੱਢਿਆ ਨਹੀਂ ਹਲੇ। ਅਗਲੇ ਨੋਟਸ ਜਿਹੜਾ 48 ਘੰਟਿਆਂ ਤੋਂ ਬਾਅਦ ਫਿਰ ਵੇਖਾਂਗੇ ਕੀ ਕਰਨਾ। ਇਹ ਪਾਰਟੀ ਦੇ ਵਿੱਚ ਇਹ ਪ੍ਰਧਾਨ ਜੀ ਦੱਸਣਗੇ ਸਾਰਾ ਕੁਛ, ਇਸ ਤੋਂ ਬਾਅਦ ਪ੍ਰੈਸ ਕਾਨਫਰੰਸ ਮੈਨੂੰ ਲੱਗਦਾ ਸ਼ਾਇਦ ਉਹ ਵੀ ਕਰਨਗੇ ਇਸ ਸ਼ਾਇਦ ਮੈਨੂੰ ਲੱਗਦਾ, ਅਤੇ ਉਹ ਗੱਲਾਂ ਸਾਰੀਆਂ ਪਾਰਟੀ ਪ੍ਰਧਾਨ ਦੇ ਏਜੰਡੇ 'ਤੇ ਆ। ਸਾਡਾ ਏਜੰਡਾ ਜਿੰਨਾ ਸੀ ਉਹ ਅਸੀਂ ਤੁਹਾਨੂੰ ਦੱਸਦਾ। ਵੇਖੇ ਵੈਸੇ ਬਦਕਿਸਮਤੀ ਹੈ ਸਿੱਖ ਕੌਮ ਦੀ, ਜਿੰਨੀਆਂ ਕੁਰਬਾਨੀਆਂ ਸਿੱਖ ਕੌਮ ਨੇ ਇਸ ਦੇਸ਼ ਲਈ ਕੀਤੀਆਂ ਨੇ, ਆਜ਼ਾਦੀ ਨੂੰ ਲਿਆਉਣ ਦੀ ਖਾਤਰ, ਆਜ਼ਾਦੀ ਨੂੰ ਕਾਇਮ ਰੱਖਣ ਦੀ ਖਾਤਰ, ਦੇਸ਼ ਦੇ ਲੋਕਾਂ ਦਾ ਢਿੱਡ ਭਰਨ ਦੀ ਖਾਤਰ, ਪਰ ਪਤਾ ਨਹੀਂ ਕਿਉਂ ਸਾਨੂੰ ਸਮਝ ਨਹੀਂ ਆਉਂਦੀ ਸਾਰਾ ਵੀ ਅਸੀਂ ਸਾਰਾ ਦੇਸ਼ ਲਈ ਚੰਗਾ ਹੀ ਕਰਦੇ ਹਾਂ, ਚੰਗਾ ਕਰਦੇ ਰਵਾਂਗੇ। ਇਹ ਨਹੀਂ ਅਸੀਂ ਕਿਸੇ ਬੰਦੇ ਦੇ ਡਰ ਦੇ ਥੱਲੇ ਦੇਸ਼ ਲਈ ਚੰਗਾ ਕਰਨਾ ਛੱਡ ਦਿਆਂਗੇ, ਅਸੀਂ ਦੇਸ਼ ਲਈ ਚੰਗਾ ਕਰਦੇ ਹੀ ਰਵਾਂਗੇ। ਸਾਨੂੰ ਸਾਡੇ ਗੁਰੂਆਂ ਨੇ ਸਿੱਖਿਆ ਹੀ ਇਹ ਦਿੱਤੀ ਹੈ ਕਿ ਅਸੀਂ ਦੇਸ਼ ਲਈ ਲੜਨਾ, ਮਰਨਾ, ਦੇਸ਼ ਦੀ ਰੱਖਿਆ ਕਰਨੀ, ਦੇਸ਼ ਨੂੰ ਤਕੜਾ ਕਰਨਾ। ਪਰ ਕਿਉਂ ਸਾਡੇ ਗੁਰੂ ਘਰ ਜਿਨ੍ਹਾਂ ਦਾ ਕੋਈ ਤਲਕ ਹੀ ਨਹੀਂ ਕਿਸੇ ਪਾਰਟੀ ਦਾ, ਪਹਿਲਾਂ ਕਾਂਗਰਸ ਪਾਰਟੀ ਵੀ ਇਹੀ ਕੁਛ ਹੀ ਕਰਦੀ ਰਹੀ, ਗੁਰਦੁਆਰਾ 'ਤੇ ਕਬਜ਼ੇ ਕਰਨ ਦੀ ਕੋਸ਼ਿਸ਼ ਕਰਦੀ ਰਹੀ, ਆਪਦੇ ਬੰਦੇ ਬਿਠਾਉਂਦੀ ਰਹੀ, ਦਿੱਲੀ ਗੁਰਦੁਆਰਾ ਦਾ ਵਿੱਚ ਇਹੀ ਰੌਲਾ ਪੈਂਦਾ ਹੁੰਦਾ ਸੀ, ਫਿਰ ਇੱਥੇ ਅਕਾਲ ਤਖ਼ਤ ਸਾਹਿਬ 'ਤੇ ਜੋ ਕੁਛ ਹੋਇਆ ਤੁਹਾਡੇ ਸਾਹਮਣੇ ਹੈ। ਹੁਣ ਬੀਜੇਪੀ ਵੀ ਮੈਂ ਸਮਝਦਾ ਵੀ ਭਾਰਤੀ ਜਨਤਾ ਪਾਰਟੀ ਵੀ ਉਸੇ ਰਾਹ 'ਤੇ, ਸਾਨੂੰ ਲੱਗਦਾ ਗੱਲਾਂ ਬਾਤਾਂ ਦੇ ਜੋ ਹਾਲਾਤ ਪੈਦਾ ਹੁੰਦੇ ਜਾਂਦੇ ਨੇ, ਪਹਿਲਾਂ ਉਹਨਾਂ ਦਾ ਹਜ਼ੂਰ ਸਾਹਿਬ ਦੇ ਬੋਰਡ 'ਤੇ ਕਬਜ਼ਾ ਕਰ ਲਿਆ, ਫਿਰ ਦਿੱਲੀ ਕਮੇਟੀ ਕਿਵੇਂ ਚੇਂਜ ਕਰਾਈ, ਹੁਣ ਇੱਥੇ ਵੀ ਲੱਗਦਾ ਸਾਨੂੰ ਇਹ ਬੜੀ ਬਦਕਿਸਮਤੀ ਹੋਏਗੀ ਜੇ ਸਿੱਖ ਕੌਮ ਦੀ ਜਿਹੜੀ ਇਹ ਬਹੁਤ ਵੱਡੀ ਬਾਡੀ ਹੈ, ਜਿਹੜੇ ਸਾਡੇ ਬਜ਼ੁਰਗਾਂ ਨੇ ਬਹੁਤ ਵੱਡੀਆਂ ਕੁਰਬਾਨੀਆਂ ਤੋਂ ਬਾਅਦ ਇਹ ਹੋਂਦ ਦੇ ਵਿੱਚ ਲਿਆਂਦਾ ਸੀ ਸੈਂਟਰਲ ਐਕਟ ਦੇ ਵਿੱਚ ਬਣ ਕੇ। ਤੁਸੀਂ ਹੈਰਾਨ ਹੋਵੋਗੇ ਕਿ ਸੈਂਟਰਲ ਐਕਟ ਹੈ, ਇਹਨੂੰ ਕੋਈ ਸਟੇਟ ਗੌਰਮੈਂਟ ਨਹੀਂ ਛੇੜ ਸਕਦੀ, ਪਰ ਹਰਿਆਣਾ ਗੌਰਮੈਂਟ ਨੇ ਧੱਕੇ ਨਹੀਂ ਉਹਨੂੰ ਛੇੜ ਲਿਆ, ਅਤੇ ਮਾਨਯੋਗ ਸਾਡੀ ਸੁਪਰੀਮ ਕੋਰਟ ਨੇ ਵੀ ਉਹਨੂੰ ਮੰਨ ਲਿਆ, ਉਹਨੇ ਵੀ ਨਹੀਂ ਕਾਨੂੰਨ ਕਾਨਾਨ ਕੋਈ ਵੇਖਿਆ ਧੱਕਿਆ, ਉਹਨਾਂ ਨੇ ਵੀ ਮੰਨ ਲਿਆ ਉਹ ਗੱਲ। ਸੋ ਅਸੀਂ ਚਾਹੁੰਦੇ ਹਾਂ ਕਿ ਨਾ ਇਹ ਗੱਲਾਂ ਕੀਤੀਆਂ ਜਾਣ, ਸਿੱਖਾਂ ਦੇ ਨਾਲ ਅੱਗੇ ਹੀ ਬਹੁਤ ਜਾਤੀਆਂ ਸਿੱਖ ਕੌਮ ਨਾਲ ਹੋਈਆਂ ਵੀ ਹੈ, ਉਹ ਉਹਨਾਂ ਨੂੰ ਦਰੁਸਤ ਕਰਨਾ ਤਾਂ ਇੱਕ ਪਾਸੇ ਰਿਹਾ, ਜਿਵੇਂ ਸਾਡਾ ਚੰਡੀਗੜ੍ਹ ਨੇ ਸਾਨੂੰ ਪੰਜਾਬੀਆਂ ਨੂੰ ਦਿੱਤਾ, ਸਾਨੂੰ ਪੰਜਾਬੀ ਬੋਲਦੇ ਇਲਾਕੇ ਨਹੀਂ ਦਿੱਤੇ, ਸਾਡੇ ਡੈਮ ਖੋਲ੍ਹੇ, ਇਹ ਪੰਜਾਬੀਆਂ ਦੇ ਨਾਲ ਮਸਲੇ ਨੇ, ਗੁਰਦੁਆਰਾ ਵਾਲੇ ਜਿਹੜੇ ਮਸਲੇ ਆ ਸਿੱਖ ਕੌਮ ਦੇ ਮਸਲੇ ਨੇ। ਸੋ ਇਹ ਮਸਲੇ ਨਾ ਇਨਸਾਫ ਦੇਣ ਦੀ ਬਜਾਏ ਇੱਕ ਤੋਂ ਇੱਕ ਨਵੀਂ ਜਾਤੀ ਕੀਤੀ ਜਾ ਰਹੀ ਹੈ, ਜਿਹੜੀ ਕਿ ਠੀਕ ਨਹੀਂ, ਦੇਸ਼ ਵਾਸਤੇ ਵੀ ਠੀਕ ਨਹੀਂ, ਕਿਸੇ ਪਾਰਟੀ ਵਾਸਤੇ ਵੀ ਠੀਕ ਨਹੀਂ। ਅਸੀਂ ਤਾਂ ਅੱਜ ਦੀ ਗੌਰਮੈਂਟ ਨੂੰ ਵੀ ਅਪੀਲ ਹੀ ਕਰਾਂਗੇ ਵੀ ਇਹਨਾਂ ਗੱਲਾਂ ਦੇ ਵਿੱਚ ਤੁਸੀਂ ਨਾ ਆਓ, ਇਹਦੇ ਨੇ ਦੇਸ਼ ਦਾ ਭਲਾ, ਇਹਦੇ ਨੇ ਤੁਹਾਡਾ ਭਲਾ, ਇਹਦੇ ਨੇ ਸਿੱਖ ਕੌਮ ਦਾ ਭਲਾ, ਇਹਦੇ ਨੇ ਪੰਜਾਬ ਦਾ ਭਲਾ, ਹੋਰ ਬੜੇ ਮਸਲੇ ਨੇ ਸਾਡੇ ਕੋਲ, ਬੜੇ ਕੰਮ ਨੇ ਕਰਨ ਵਾਲੇ ਸਟੇਟ ਵਾਸਤੇ ਅਤੇ ਦੇਸ਼ ਵਾਸਤੇ, ਇਹਨਾਂ ਕੰਮਾਂ 'ਚ ਨਾ ਪਵਣ ਪੈਣ ਸਿੰਘ ਗੌਰਮੈਂਟਾਂ ਤਾਂ ਚੰਗੀ ਗੱਲ ਹੈ। ਪਾਸੇ ਬੀਬੀ ਜਗੀਰ ਕੌਰ ਹੋਣਗੇ ਤੇ ਦੂਜੇ ਪਾਸੇ ਪਾਰਟੀ ਦੇ ਆਫੀਸ਼ੀਅਲ ਕੈਂਡੀਡੇਟ ਹੋਣਗੇ।
ਬੜੇ ਚੈਲੰਜ ਆਏ ਆ ਅਕਾਲੀ ਦਲ ਵਾਸਤੇ। ਪਹਿਲਾਂ ਵੀ ਹਮੇਸ਼ਾ ਹੀ ਅਕਾਲੀ ਦਲ ਸਾਰੇ ਚੈਲੰਜਾਂ 'ਚੋਂ ਜੇਤੂ ਹੋ ਕੇ ਨਿਕਲਦਾ। ਤੁਸੀਂ ਵੇਖੋਗੇ ਥੋੜ੍ਹੇ ਦਿਨ ਹੀ ਰਹਿ ਗਏ, 7 ਕੁ ਦਿਨ, ਅਕਾਲੀ ਦਲ ਬੜੇ ਸ਼ਾਨੋ ਸ਼ੌਕਤ ਨਾਲ ਜੇਤੂ ਹੋ ਕੇ ਨਿਕਲ ਗਏ ਇਸ ਚੈਲੰਜ ਵਿੱਚ। ਜੀ ਨੇ ਰਿਪੋਰਟ ਕੀਤੀ ਹੈ, ਔਰ ਉਸ ਤੋਂ ਇਲਾਵਾ ਸ਼੍ਰੋਮਣੀ ਕਮੇਟੀ ਦੇ ਮੈਂਬਰਾਂ ਨੇ ਵੀ ਜਿਹੜਾ ਤੁਹਾਨੂੰ ਕਿਹਾ ਜੀ, ਤੇ ਇੱਕ ਤੀਸਰਾ ਤੁਸੀਂ ਕਿਹਾ ਕਿ ਬੀਬੀ ਜੀ ਨੇ ਬਿਆਨ ਦਿੱਤੇ ਨੇ, ਜਿਹੜੇ ਹਲਕਿਆਂ ਦੇ ਵਿੱਚ ਹੁੰਦੇ ਨੇ ਲੋਕਲ ਨੇੜੇ, ਜਾਂ ਜਿਵੇਂ ਹੁਣ ਮੇਰੇ 4-5 ਜ਼ਿਲ੍ਹਿਆਂ 'ਚ ਮੇਰੇ ਆਲੇ ਦੁਆਲੇ ਮੈਨੂੰ ਮਿਲਦੇ ਰਹਿੰਦੇ ਨੇ, ਉਹ ਸਾਰਿਆਂ ਨੇ ਸਾਨੂੰ ਕਿਹਾ ਵੀ ਜੀ ਬੀਬੀ ਜੀ ਨੂੰ ਸਮਝਾਓ, ਬਹੁਤ ਦਬਾਅ ਪਾ ਰਹੇ ਨੇ ਸਾਡੇ 'ਤੇ। ਉਹ ਕਹਿੰਦੇ ਨੇ ਅਖੀਰ ਮੈਂ ਦਬਾਅ ਪਾ ਕੇ ਕੈਂਡੀਡੇਟ ਬਣ ਹੀ ਜਾਣਾ, ਅਤੇ ਤੁਸੀਂ ਮੇਰੇ ਨਾਲ ਹੁਣੇ ਰਲ ਜਾਓ, ਚੰਗੀ ਗੱਲ ਆ, ਨਹੀਂ ਬਾਅਦ 'ਚ ਵੀ ਰਲੋਂਗੀ ਨਾ ਮੇਰੇ ਨਾਲ। ਇਹੋ ਜਿਹੀਆਂ ਗੱਲਾਂ ਵੀ ਉਹਨਾਂ ਨੇ ਕੈਂਡੀਡੇਟ ਮੈਂਬਰਾਂ ਨੇ ਕੀਤੀਆਂ ਨੇ। ਨਹੀਂ, ਜਗਮੀਤ ਬਰਾੜ ਦਾ ਅਗਲੀ ਮੀਟਿੰਗ ਦੇ ਵਿੱਚ, ਹਲੇ ਉਹਨਾਂ ਨੂੰ ਇੱਕ ਮੌਕਾ ਦੇਵਾਂਗੇ, ਹੋਰ ਚਾਹੇ ਨੋਟਸ ਦੁਬਾਰਾ ਦੇ ਕੇ ਕਰੀਏ, ਚਾਹੇ ਉਹਨੂੰ ਬੁਲਾਈਏ। ਬੀਬੀ ਜੀ ਜੇ ਆਪਣਾ ਪਿੱਛੇ ਹਟ ਜਾਂਦੇ ਨੇ ਚੋਣ ਲੜਨ ਦਾ, ਓਪਨਲੀ ਐਲਾਨ ਕਰ ਦਿੰਦੇ ਨੇ ਵੀ ਮੈਂ ਨਹੀਂ ਲੜਦੀ ਚੋਣ, ਅਤੇ ਪਾਰਟੀ ਦੀ ਜਿਹੜੀ ਪਿੱਛੇ ਹੋਇਆ ਹੋਇਆ ਮੈਂ ਪਾਰਟੀ ਦੀ ਅੱਗੇ ਨੂੰ ਵਫ਼ਾਦਾਰ ਰਹੂੰਗੀ, ਫਿਰ ਇਹ ਅਗਲੀ ਗੱਲ ਵਿਚਾਰੀ ਜਾ ਸਕਦੀ।